ਜੀ ਸਤਿ ਸ਼੍ਰੀ ਅਕਾਲ, ਮੈਂ ਅਮਨ ਸਿੰਘ ਬੋਲ ਰਿਹਾ। ਇਸ ਵਕਤ ਸਵੇਰ ਦੇ 11:30 ਵਜੇ ਹੋਏ, ਪਰਮਿੰਦਰ ਸਿੰਘ ਲਾਈਨ ਤੇ ਜੁੜੇ ਹੋਏ। ਦੱਸੋ ਪਰਮਿੰਦਰ ਜੀ, ਕੀ ਹੈ ਸਿਚੁਏਸ਼ਨ? ਸਰ ਐਕਚੁਅਲੀ ਮੇਰੀ ਜਿਹੜੀ ਵਾਈਫ ਆ ਜੀ ਕੈਨੇਡਾ ਨੇ ਜੀ, ਉਹ ਤੇ ਮੈਂ ਲਾਸਟ ਮੰਥ ਸਰ ਅਪਲਾਈ ਕੀਤਾ ਸੀ ਤੇ ਸਰ ਮੈਨੂੰ ਮੇਰੀ ਰਿਫਿਊਜ਼ਲ ਆ ਗਈ ਹੈ ਜੀ। ਓਕੇ, ਤੇ ਵਿਦ ਸਰ 5 ਸਾਲ ਦਾ ਬੈਨ ਵੀ ਲਾਇਆ ਜਿੱਦ ਤੱਕ ਮੈਂ ਪੜ੍ਹ ਸਕਿਆ ਜੀ। ਓਕੇ, ਹਾਂਜੀ 5 ਸਾਲ ਦਾ ਬੈਨ ਜੇ ਲੱਗ ਗਿਆ, ਜੇ 5 ਸਾਲ ਦਾ ਬੈਨ ਲੱਗ ਗਿਆ ਤੇ ਮੈਂ ਕੁਛ ਨਹੀਂ ਕਰ ਸਕਦਾ, ਕੋਈ ਇਮੀਗ੍ਰੇਸ਼ਨ ਕੰਸਲਟੈਂਟ ਕੋਈ ਕੁਛ ਨਹੀਂ ਕਰ ਸਕਦਾ, ਨਾ ਪੰਜਾਬ ਦਾ ਨਾ ਕੈਨੇਡਾ ਦਾ। ਓਕੇ ਸਰ, ਜਿਹੜੀ ਜਿਹੜੀ ਗਲਤੀਆਂ ਕਰਕੇ ਹੋਇਆ ਹੈ ਉੱਥੇ, ਮੈਂ ਇਸ ਵਕਤ ਮੇਰੇ ਖਿਆਲ ਮੁਨਾਸਿਬ ਨਹੀਂ ਹੈ ਉਹਦੇ ਨਾਲ ਉਸ ਚੀਜ਼ ਨਾਲ ਕੋਈ ਡਿਸਕਸ ਕਰਨਾ, ਕਿਉਂਕਿ ਕਾਗਜ਼ ਮੇਰੇ ਕੋਲ ਹੈ ਨਹੀਂ। ਕਾਗਜ਼ ਜਿਹੜਾ ਇੰਟਰਵਿਊ ਅਗਰ ਹੋਇਆ ਤੇ ਉਹ ਜੋ ਕੁਛ ਲਿਖਿਆ ਤੁਸੀਂ ਗਲਤ ਇਨਫੋਰਮੇਸ਼ਨ ਕੋਈ ਹੋਈ ਹੋਈ ਨਹੀਂ ਜੀ, ਡੈਫੀਨੇਟਲੀ। ਸੋ ਵੀਜ਼ਾ ਅਫਸਰ ਨੇ ਤੁਹਾਨੂੰ ਬੈਨ ਕਰਤਾ ਹੈ। ਅਗਰ ਜੇ ਤੁਹਾਨੂੰ ਲੱਗਦਾ ਤੁਹਾਡੇ ਨਾਲ ਗਲਤ ਹੋਇਆ, ਤੁਹਾਡੀ ਇਨਫੋਰਮੇਸ਼ਨ ਸਹੀ ਹੈ, ਤੁਹਾਡੇ ਬਿਆਨ ਸਹੀ ਹੈ, ਤੇ ਤੁਸੀਂ ਇਹਨੂੰ ਚੈਲੰਜ ਕਰ ਸਕਦੇ ਹੋ। ਤੁਹਾਡੀ ਵਾਈਫ ਜਿੱਥੇ ਰਹਿ ਰਹੀ ਹੈ ਕੈਨੇਡਾ, ਉਹ ਕੋਰਟ ਜਾ ਕੇ ਫੈਡਰਲ ਜੱਜ ਦੇ ਥਰੂ ਇਹਨੂੰ ਰਿਵਿਊ ਕਰਾ ਸਕਦੀ ਹੈ, ਜੁਡੀਸ਼ੀਅਲ ਰਿਵਿਊ ਦਾ ਨਾਮ ਹੈ, ਤੇ ਉਹ ਕਰਾ ਸਕਦੀ ਹੈ, ਕਰਾ ਲੇ। ਦੈਟ ਇਜ਼ ਦੀ ਓਨਲੀ ਓਨਲੀ ਵੇ, ਹੋਰ ਕੋਈ ਤਰੀਕਾ ਨਹੀਂ ਬਦਰ। ਸਰ ਕੀ ਮੈਂ ਮੇਲ ਪੜ੍ਹ ਸਕਦਾ ਜੀ? ਮੇਲ ਪੜ੍ਹ ਦਿਓ ਤੁਸੀਂ ਮੈਨੂੰ, ਮਤਲਬ ਉਹ ਜੇ ਲਿਖਿਆ 5 ਸਾਲ ਦਾ ਬੈਨ ਤੇ 5 ਸਾਲ ਦਾ ਬੈਨ ਹੀ ਹੋਣਾ। ਓਕੇ ਸਰ, ਲਿਖਿਆ ਹੋਏਗਾ ਉਹਦੇ ਵਿੱਚ ਕਲੀਅਰਲੀ ਲਿਖਿਆ ਹੋਏਗਾ, ਯੂ ਹੈਵ ਬੀਨ ਬੈਨ ਫॉर 5 ਇਅਰਸ, ਲਿਖਿਆ ਹੋਗਾ ਕਲੀਅਰਲੀ ਜੀ। ਜੀ ਸਰ, ਉਹਦੇ ਵਿੱਚ ਜਿੱਦ ਤੱਕ ਮੈਂ ਪੜ੍ਹ ਸਕਿਆ ਜੀ, ਉੱਥੇ ਇਹ ਵੀ ਲਿਖਿਆ ਹੋਇਆ ਕਿ ਵੀ ਜੇ ਤੁਸੀਂ ਆਪਣੇ ਜਿਹੜੇ ਡਾਕੂਮੈਂਟਸ ਤੁਸੀਂ ਲਾਏ ਸੀਗੇ, ਜੇ ਤੁਸੀਂ ਉਹਨਾਂ ਨੂੰ ਜਸਟੀਫਾਈ ਕਰ ਸਕਦੇ ਹੋ ਚੰਗੀ ਤਰ੍ਹਾਂ ਤਾਂ ਚੰਗੀ ਤਰ੍ਹਾਂ ਨਾਲ, ਤੇ ਤੁਸੀਂ ਦੁਬਾਰਾ ਫਿਰ ਤੋਂ ਅਪਲਾਈ ਕਰ ਸਕਦੇ ਹੋ ਜੀ। ਮੈਂ ਨਹੀਂ ਸਮਝਦਾ ਕਿ ਦੁਬਾਰਾ ਅਪਲਾਈ, ਜੇ ਅਗਰ ਬੈਨ ਆਲਰੇਡੀ ਲੱਗ ਗਿਆ ਹੈ। ਕਈ ਵਾਰ ਹੁੰਦਾ ਕਿ ਬੈਨ ਲਾਉਣ ਤੋਂ ਪਹਿਲਾਂ ਇਹ ਤੁਹਾਨੂੰ 15 ਦਿਨ ਦਾ ਮੌਕਾ ਦਿੰਦੇ ਆ ਕਿ ਤੁਸੀਂ ਆਪਣੀ ਕੋਈ ਕਲੈਰੀਫਿਕੇਸ਼ਨ ਕਰ ਸਕੋ, ਤੇ ਕਰ ਸਕਦੇ ਹੋ ਤੁਸੀਂ। ਉਹ 15 ਦਿਨ ਦਾ ਟਾਈਮ ਤੁਹਾਨੂੰ ਹਮੇਸ਼ਾ ਦਿੱਤਾ ਜਾਂਦਾ ਹੈ। ਜੇਕਰ ਉਹ ਚੀਜ਼ ਲਾਸਟ ਵਿੱਚ ਸਰ ਲਿਖਿਆ ਹੈ, ਯੂ ਆਰ ਵੈਲਕਮ ਟੂ ਰੀਪਲਾਈ ਇਫ ਯੂ ਫੀਲ ਦੈਟ ਯੂ ਕੈਨ ਡੂ ਦੀਸ ਕੰਸਰਨ ਐਂਡ ਕੈਨ ਡੈਮੋਸਟ੍ਰੇਟ ਦੈਟ ਯੂਅਰ ਸਿਚੁਏਸ਼ਨ ਮੀਟਸ ਦੀ ਰਿਕੁਆਇਰਮੈਂਟਸ ਆਲ ਨਿਊ ਐਪਲੀਕੇਸ਼ਨ। ਚਲੋ ਇਸ ਤਰ੍ਹਾਂ ਕਰੋ, ਚਲੋ ਇਸ ਤਰ੍ਹਾਂ ਕਰੋ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਉਹ ਲੈਟਰ WhatsApp ਤੇ ਹੁਣੇ ਹੀ ਕਰ ਦਿਓ, ਲੇਕਿਨ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਗੁੰਜਾਇਸ਼ ਹੈ। ਲੱਗ ਤੁਸੀਂ WhatsApp ਤੇ ਕਰ ਦਿਓ, ਹੁਣੇ ਕਰ ਦਿਓ ਅਗਰ ਜੇ ਕਰਨਾ ਹੈ। ਜੀ ਜੀ, ਥੈਂਕ ਯੂ ਸਰ, ਥੈਂਕ ਯੂ।